ਆਜਾ ਹੁਣ ਚਲੋ ਇੰਨਾ ਟਾਈਮ ਯਾਰ ਪਹਿਲਾਂ ਡੱਬੇ ਲੈਣੇ ਆਪਾਂ ਪਤਾ ਮੈਨੂੰ 200 ਡੱਬਾ ਲੈ ਲਿਆ ਹਾਂ ਹਾਂ ਉਹ ਤਾਂ ਪਹਿਲਾਂ ਲੈ ਲਿਆ ਸਤਿ ਸ਼੍ਰੀ ਅਕਾਲ ਭੈਣ ਆਜੋ ਆਜੋ ਉੱਠ ਕਰੋ ਜੀਜਾ ਜੀ ਹੈਪੀ ਦੀਵਾਲੀ ਹੈਪੀ ਦੀਵਾਲੀ ਥੈਂਕ ਯੂ ਸੋ ਮਚ ਛੇਤੀ ਕਿਹੜਾ ਮਾਰ ਲਿਆ ਕਰ ਅੱਛਾ ਲੈ ਜੀਜਾ ਜੀ ਕਹਿਣ ਦੀ ਗੱਲ ਕੋਈ ਭਾਈ ਸਭ ਗੁੱਲ ਮਲ ਹੈ ਆ ਕੀ ਹੋਇਆ ਮਿੰਦਾ ਆਪਣਾ ਡੱਬਾ ਦੇਖ ਹੁਣ ਮੈਂ ਕੀ ਕਹਾਂ ਓ ਮੈਂ ਜੀਜਾ ਚਲੋ ਛੱਡੋ ਮੈਂ ਫੋਨ ਕਰਦਾ ਛੱਡੋ ਯਾਰ ਐਂ ਥੋੜੀ ਕਰੀ ਅਰੇ ਕਿਵੇਂ ਛੱਡ ਯਾਰ ਹਾਂਜੀ ਜੀਜਾ ਜੀ ਉਹ ਤੈਨੂੰ ਰਿਸ਼ਤੇਦਾਰੀ ਦੀ ਸਮਝ ਹੈ ਮਾੜੀ ਮੋਟੀ ਕਿ ਨਹੀਂ ਕੀ ਹੋਇਆ ਜੀਜਾ ਜੀ ਕਿਉਂ ਤੈਨੂੰ ਨਹੀਂ ਪਤਾ ਕੀ ਹੋਇਆ ਉਹ ਜੀਜਾ ਲੱਗਦਾ ਮੈਂ ਤੁਹਾਡਾ ਜੀਜੀ ਮੇਰੀ ਗੱਲ ਤਾਂ ਸੁਣੋ ਮੈਂ ਨਹੀਂ ਸੁਣਨਾ ਕੁਛ ਕਿਸੇ ਹੋਰ ਦਾ ਡੱਬਾ ਤੂੰ ਮੈਨੂੰ ਦੇ ਗਿਆ ਜੀ ਕਿੱਦਾਂ ਕਹਿ ਸਕਦੇ ਹੋ ਮੈਂ ਦੱਸਦਾ ਮੈਨੂੰ ਕਿੱਦਾਂ ਪਤਾ ਆ ਕਾਰਡ ਉੱਤੇ ਲਾ ਕੇ ਫੇਰ ਪੈਕਿੰਗ ਕਰ ਹਾਂਜੀ ਦੇਵ ਵੀਰੇ ਉਹ ਮੇਰੀ ਗੱਲ ਸੁਣੀ ਯਾਰ ਜਿਹੜਾ ਮੈਂ ਤੈਨੂੰ ਡੱਬਾ ਦਿੱਤਾ ਸੀਗਾ ਤੂੰ ਕਿਤੇ ਅੱਗੇ ਦਿੱਤਾ ਉਹ ਬਹੁਤ ਵੱਡੀ ਗਲਤੀ ਕੀਤੀ ਹੈ ਵੀਰੇ ਤੂੰ ਹਾਂ ਵੀਰੇ ਹਾਂ ਸੁਧਰ ਜਾ ਸੁਧਰ ਜਾ ਮੈਨੂੰ ਮੇਰੇ ਜੀਜੇ ਵਾਲਾ ਡੱਬਾ ਦੇ ਗਿਆ ਤੂੰ ਹੈ ਹਾਂਜੀ ਵੀਰੇ ਸੁਧਰਨਾ ਹਾਂ ਉਹ ਨਹੀਂ ਵੀਰੇ ਨਹੀਂ ਸੁਧਰਨਾ ਤੂੰ ਸੱਚ ਬੋਲ ਰਿਹਾ ਨਹੀਂ ਵੀਰੇ ਨਹੀਂ ਬੋਲ ਹਾਂਜੀ ਨਹੀਂ ਨਹੀਂ ਹਾਂਜੀ ਕੱਟਤਾ ਫੋਨ ਕੱਟਤਾ ਯਾਰ ਇਹਨੇ ਡੱਬਾ ਹੀ ਕਿਉਂ ਲਿਆ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਆ ਵਧੀਆ ਵੀਰ ਵਧੀਆ ਇੱਕ ਗੱਲ ਕਹਿਣੀ ਸੀ ਤੁਹਾਨੂੰ ਹਾਂਜੀ ਹੈਪੀ ਦੀਵਾਲੀ ਮੈਨੂੰ ਤੇਰਾ ਡੱਬਾ ਨਹੀਂ ਚਾਹੀਦਾ ਮੈਨੂੰ ਤੇਰਾ